दबदार नबी दियान कदी बन के मुहम्मद दे पुत्र जा रहे नबी दियां बेटियां खैदन बन के जा रही और पीरे बहु फरमा देने आए आ फरमा देने आए कलियां दे बीच फिरन माने ए लाला दे बन जा रे शाला मुसाफिर कोई नम थी कख जिना थे भारे ताड़ी मार उड़ान बहो असिया पे उड़न ग्रामी कदर हजरात मेरे वास्ते बड़ी खुशबख्ती कि मैंने साइयां दे पहलू च बैठना अल्लाह करीम ने मयसर फरमाया वक्त दी किल्लत है मैं बात बिला तमहीद शुरू कर रहा हूं कुरान मजीद फरकाने हमीद दी आयत मुबारक पढ़ने दा शर्फ हासिल कीता रब ताला ने इरशाद फरमाया इन्ना अरदनल अमानत अला समावात वल अर्द वल जिबाल फरमाया असा अपनी अमानत नु पेश फरमाया जमीन आसमान ते पहाड़ा ते फअबैन अन यहमिलहा व अशफक्न मिनहा फरमाया जमीन आसमान ते पहाड़ा मेरी अमानत दा बोझ उठावन तो इनकार कर देता और सिर्फ इनकार ही नहीं कीता फरमाया जमीन आसमान ते पहाड़ डर गए वहमल हल इंसान फरमाया फिर इंसान ने उस अमानत इलाही दा बोझ उठा लिया उलमा फरमाते ने केड़ी अमानत जिन जमीन आसमान ते पहाड़ ते ना उठा सके मगर इंसान ने उठा लिया उलमा ने दे काफी अकवाल नकल फरमाए मैं एक कौल अर्ज करके मैं अपना बयान जारी करा उलमा ने फरमाया हजरत काजी सनाउल्ला पानीपति मुजद्दी रहमतुल्लाह अलैह फरमाते ने कि ओ अल्लाह दे इश्क दा इम्तिहान ते अल्लाह दे इश्क दा अमानत ते बोझ सी अदल दे दिहाड़े अल्लाह ने फरमाया जमीन आसमान ते पहाड़ों क्या मेरे इश्क दा बोझ उठाओगे इन्हां ने अर्ज कीती या अल्लाह सत्त तेरे इश्क दा बोझ नहीं चुकिया जाना उस वेले आदम अलैह सलाम दी रूह बोली ते अर्ज कीती कोई नहीं चुकदा ते इजाजत देवे ते मैं चुक लवां अल्लाह ने फरमाया जमीन आसमान ते पहाड़ा तो इश्क दा बोझ नहीं चुकिया गया इंसान तो कमजोर मखलूक है किवें उठावेगा अर्ज कीती या अल्लाह जे तू चुकावे फिर मैं चुक लवांगा शेख सादी ने फरमाया ऊंट मस्तिया होवे ते एक मन दी बजाय दो मन पार चुक जा रहे इंसान के ओदे जमाल दी इंज दी मस्ती छागी के पार वल वेखे नहीं आखे जे चुकान वाला एडा सोहना तू जो चुकावेगा मैं चुक लवांगा एदा रंग अल्लाह ने कुरान दी इस आयत च बयान फरमाया पढ़िए कुरान जे सुभान अल्लाह फरमाओ भाई एडे ढिले सुभान अल्लाह दा मैं गा के नहीं साइयां दा अदम अलहूज है मैनू बार बार कहना ना पवे अपना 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 ते नाल दे दा हाथ चुके नहीं उची सुभान अल्लाह फरमाओ आवाज पहले करबला ते मुड़ मदीने जावे स्टेज वाले मेरा थोड़ा हौसला बधायो मैनू पता लगे मैं अपने च बैठा भाई जेड़ा जेड़ा हाथ नहीं ना चुकदा नाल दा बेली फड़ के जगा के हिला के बोलो सुभान अल्लाह गला खराब हो जाए सुबह लोग पूछन तेरे गले नु की होया आखिर रात जिक्र हुसैन होता रहे मैं सुभान अल्लाह कहता रहा मैं दुआ करना हुजूर आमीन फरमान ते कबूल ही कबूल है या अल्लाह जेड़ा ऊंचा जो सुभान अल्लाह बोले इस साल अपनी अम्मी नाल हज करके आवे हुण जेड़ा इस तो ऊंचा बोले रमजान शरीफ दे सारे रोजे मस्जिद नबी च रखे आवे हुण जेड़ा इस तो ऊंचा बोले अज रात सोवे ते ख्वाब च कमली वाला ही आ जावे तेरा की जांदा जेड़ा इस तो ऊंचा बोले जाग दे महफिल च सुल्तान पाक दी इमाम हुसैन दी ते कमली वाले दी ज़ियारत नसीब फरमा माशाल्लाह हुण काम इथे रखे फिर हौला बोले ऊंचा बोलो सुभान अल्लाह अल्लाह ने रिजा फरमाया इन्ना अरदनल अमानत अल समावात वल अर्द वल जिबाल फअबैन अन यहमिलहा व अशफक्न मिनहा फहमलहा अल इंसान इन्नहु कान ज़लूमन जहूर छुरी रखनी पवेगी अर्ध की दिया ना रख देवांगा फरमा
ਸਾਰਾ ਯੂਸੂ ਵਰਗੇ ਪੁੱਤਰ ਦੀਆਂ ਜੁਦਾਈਆਂ ਸਹਿਣੀਆਂ ਪੈਣ ਗਈਆਂ ਅਰਦ ਕੀਤੀ ਅੱਲਾ ਸਹਿ ਜਾਵਾਂਗਾ ਫਰਮਾਇਆ ਯੂਸੂ ਬਣ ਕੇ ਮਿਸਰ ਦੇ ਬਾਜ਼ਾਰਾਂ 'ਚ ਵਿਕਣਾ ਪਵੇਗਾ ਅਰਦ ਕੀਤੀ ਅੱਲਾ ਵਿਕ ਜਾਵਾਂਗਾ ਫਰਮਾਇਆ ਸੂਲੀ ਚੜਨਾ ਪਵੇਗਾ ਅਰਦ ਕੀਤੀ ਅੱਲਾ ਚੜ ਜਾਵਾਂਗਾ ਫਰਮਾਇਆ ਕੈਦੀ ਬਣਨਾ ਪਵੇਗਾ ਅਰਦ ਕੀਤੀ ਅੱਲਾ ਬਣ ਜਾਵਾਂਗਾ ਫਰਮਾਇਆ ਤਾਇਫ ਵਿੱਚ ਪੱਥਰ ਖਾਣੇ ਪੈਣਗੇ ਅਰਦ ਕੀਤੀ ਅੱਲਾ ਖਾ ਲਵਾਂਗਾ ਫਰਮਾਇਆ ਮਦੀਨਾ ਛੱਡ ਕੇ ਕਰਬਲਾ ਆਉਣਾ ਪਵੇਗਾ ਅਰਦ ਕੀਤੀ ਅੱਲਾ ਆ ਜਾਵਾਂਗਾ 1800 ਦਾ ਇੱਕ ਵਰਤੇ ਨਾ ਪਵੇਗਾ ਅਰਦ ਕੀਤੀ ਅੱਲਾ ਦੇ ਲਵਾਂਗਾ 6 ਮਹੀਨੇ ਦਾ ਅਸਕਰ ਦੇਣਾ ਪਵੇਗਾ ਅਰਦ ਕੀਤੀ ਅੱਲਾ ਦੇ ਲਵਾਂਗਾ ਫਰਮਾਇਆ ਮਦੀਨਾ ਛੱਡਣਾ ਪਵੇਗਾ ਅਰਦ ਕੀਤੀ ਅੱਲਾ ਛੱਡ ਦੇਵਾਂਗਾ ਫਰਮਾਇਆ ਨਿੱਕੀ ਜੀ ਸਕੀਨਾ ਰੋਂਦੀ ਵੇਖਣੀ ਪਵੇਗੀ ਅਰਦ ਕੀਤੀ ਅੱਲਾ ਵੇਖ ਲਵਾਂਗਾ ਫਰਮਾਇਆ ਨੇ ਦੇ ਚੜ ਕੇ ਕੁਰਾਨ ਪੜਨਾ ਪਵੇਗਾ ਅਰਦ ਕੀਤੀ ਅੱਲਾ ਪੜ ਲਵਾਂਗਾ ਕੁਦਰਤ ਦੀ ਆਵਾਜ਼ ਆਈ ਕਿ ਤੂੰ ਸਾਰਾ ਕੁਝ ਮੇਰੇ ਇਸ਼ਕ ਬਦਲੇ ਕਰੇਗਾ ਫਿਰ ਤੈਨੂੰ ਫਰਿਸ਼ਤਿਆਂ ਕੋਲੋਂ ਸਜਦੇ ਨਾ ਕਰਾਵਾਂ ਮੈਨੂੰ ਰੱਬ ਕੋਣ ਆਖੇ ਫਰਮਾਇਆ ਫਿਰ ਮੈਂ ਤੈਨੂੰ ਸਜਦੇ ਨਾ ਕਰਾਵਾਂ ਤੈਨੂੰ ਮਸਜੂਦੇ ਮਲਾਇਕਾ ਨਾ ਬਣਾਵਾਂ ਤੇ ਮੈਨੂੰ ਰੱਬ ਕੌਣ ਆਖੇਗਾ ਮੇਰਾ ਦਿਲ ਕਰਦਾ ਹੈ ਦਾ ਤਰਜਮਾ ਮੈਂ ਹਜ਼ਰਤ ਸਖੀ ਸੁਲਤਾਨ ਬਾਹੂ ਕੋਲ ਕਰਵਾ ਕੇ ਦੇਵਾਂ ਬੇਮੁਰਸ਼ਦ ਨਾਲ ਮੈਂ ਕਦੇ ਬੋਲਿਆ ਨਹੀਂ ਤੇ ਮੁਰਸ਼ਦ ਵਾਲਾ ਬੋਲੇ ਸੁਭਾਨ ਅੱਲਾ ਜਿਹੜਾ ਹੱਥ ਨਹੀਂ ਚੁੱਕਦਾ ਨਾਲ ਦਾ ਬਲੀ ਸਹਾਰਾ ਕਰਾ ਕੇ ਬੋਲੋ ਸੁਭਾਨ ਅੱਲਾ ਸਟੇਜ ਵਾਲੇ ਮੇਰਾ ਹੌਸਲਾ ਵਧਾਓ ਤੇ ਉੱਚਾ ਬੋਲੋ ਸੁਭਾਨ ਅੱਲਾ ਆਰਫਾਂ ਦੇ ਸੁਲਤਾਨ ਉਮਦਤੁਲ ਕਾਮਿਲਿਨ ਖੁਤਬੁਲ ਮੁਕੰਮਲਿਨ ਬੁਰਹਾਨੁਲ ਵਾਸਲਿਨ ਹਜ਼ਰਤ ਸਖੀ ਸੁਲਤਾਨ ਬਾਹੂ ਹਜ਼ਰਤ ਸਖੀ ਫਨਾ ਫਿਲਾ ਬਕਾਫੀ ਹੂ ਹਜ਼ਰਤ ਸਖੀ ਸੁਲਤਾਨ ਬਾਹੂ ਰਹਿਮਤੁਲਲਾਹ ਅਲੈ ਇਹਦਾ ਇੱਕ ਰੰਗ ਪੇਸ਼ ਫਰਮਾਇਆ ਤੇ ਆਪ ਇਰਸ਼ਾਦ ਫਰਮਾਦੇ ਨੇ ਆਸ਼ਿਕ ਹੋਵੇ ਕੁੱਲ ਸਰਾਵਾਰਾ ਹੂ ਸਰ ਸਜਦੇ ਹੋ ਇਹ ਨਾ ਚੁੱਕੀਏ ਬਾਹੂ ਭਾਵੇਂ ਕਾਫਿਰ ਕਹਿਣ ਹਜ਼ਾਰਾ ਹਸੀਬ ਨਾਸੁ ਅਯੁਤ ਰਖੂ ਅਯਖੂਲੂ ਅਮਨਨਾ ਵਹਮ ਲਾ ਯਫਤਨੂਨ ਆਸ਼ਿਕ ਹੋਵੇਂ ਇਸ਼ਕ ਕਮਾਵੇਂ ਤੇ ਦਿਲ ਰੱਖੀ ਵਾਂਗ ਪਹਾੜਾ ਹੂ ਇਹ ਕਤਲ ਗਹਿ ਉਲਫਤ ਮੇ ਕਦਮ ਰਖਣਾ ਹੈ ਲੋਗ ਆਸਾਨ ਸਮਝਤੇ ਹੈ ਮੁਸਲਮਾਨ ਹੋਣਾ ਗਿਰਾਮੀ ਕਦਰ ਹਜ਼ਰਤ ਅਸੀਂ ਅੱਜ ਉਸ ਇਸ਼ਕ ਦੀ ਵਾਦੀ ਚ ਚੱਲੇ ਆ ਜਿਹੜੇ ਇਸ਼ਕ ਦੀ ਬੁਨਿਆਦ ਹੁਸੈਨ ਨੇ ਰੱਖੀ ਹੈ ਗਿਰਾਮੀ ਕਦਰ ਹਜ਼ਰਤ ਅਸੀਂ ਉਸ ਮਸਜਿਦ ਹੁਸੈਨ ਚ ਬੈਠ ਕੇ ਤੇ ਉਸ ਹੁਸੈਨ ਦਾ ਜ਼ਿਕਰ ਕਰਨ ਵਾਸਤੇ ਆਇਆ ਯਾਰ ਜਿਹਦਾ ਸੌਣ ਨੂੰ ਦਿਲ ਕਰੇ ਤੇ ਸੈਯਦ ਜ਼ਹਰਾ ਦੀ ਗੋਦੀ ਚ ਸੌ ਜਾਂਦਾ ਹੈ ਖੇਡਣ ਨੂੰ ਦਿਲ ਕਰੇ ਮੁਹੰਮਦ ਦੇ ਮੋਢਿਆਂ ਤੇ ਚੜ ਕੇ ਬਹਿ ਜਾਂਦਾ ਹੈ ਮੈਂ ਦੁਬਾਰਾ ਜੁਮਲਾ ਬੋਲਣ ਲੱਗਾ ਮੈਂ ਵੇਖਣਾ ਕਿੰਨੇ ਸੁਭਾਨ ਅੱਲਾ ਕੀ ਮੈਂ ਉਹਦਾ ਜ਼ਿਕਰ ਛੇੜਨ ਲੱਗਾ ਜਿਹੜਾ ਮੁਹੰਮਦ ਦੇ ਮੋਢਿਆਂ ਤੇ ਬਹਿ ਜਾਵੇ ਯਾਰ ਮੈਂ ਫਿਰ ਜੁਮਲਾ ਬੋਲਣਾ ਸਾਰਿਆਂ ਸਮਝ ਆਵੇ ਬਸ ਹੁਸੈਨ ਦਾ ਜ਼ਿਕਰ ਕਰਨ ਲੱਗਾ ਜਿਹੜਾ ਬਹਿ ਮੁਹੰਮਦ ਦੇ ਮੋਢਿਆਂ ਤੇ ਜਾਵੇ ਉਹ ਯਾਰ ਸਾਰੀਆਂ ਬੁਲੰਦੀਆਂ ਸ਼ਬੇ ਮਿਹਰਾਜ ਮੁਹੰਮਦ ਦੇ ਜੋੜਿਆਂ ਤੇ ਮੁੱਕ ਗਈਆਂ ਉਹ ਬਹਿ ਨਬੀ ਦੇ ਮੋਢਿਆਂ ਤੇ ਜਾਵੇ ਉਸ ਹੁਸੈਨ ਦੀਆਂ ਬੁਲੰਦੀਆਂ ਨੂੰ ਕੌਣ ਬਿਆਨ ਕਰੇ ਜਿਹੜਾ ਬਹਿ ਮੁਹੰਮਦ ਦੇ ਮੋਢਿਆਂ ਤੇ ਜਾਵੇ ਕੁਰਾਨ ਪਾਕ ਚ ਅੱਲਾ ਨੇ ਇੱਕ ਸੰਦੂਕ ਦਾ ਜ਼ਿਕਰ ਫਰਮਾਇਆ ਕਿ ਬਨੀ ਇਸਰਾਇਲ ਕੋਲ ਸੰਦੂਕ ਹੈ ਸਾਹਮਣੇ ਰੱਖ ਕੇ ਅਰਜ਼ ਕਰਦੇ ਨੇ ਯਾ ਅੱਲਾ ਸੰਦੂਕ ਦਾ ਵਾਸਤਾ ਸਨ ਕੌਮੇ ਅਮਾਲਕ ਤੇ ਫਤਹ عطا ਕਰ ਅੱਲਾ ਫਤਹ ਦੇ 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 ਫਿਰ ਕਹਿੰਦੇ ਨੇ ਯਾ ਅੱਲਾ ਸੰਦੂਕ ਦਾ ਵਾਸਤਾ ਬਾਰਿਸ਼ ਨਾਜ਼ਿਲ ਫਰਮਾ ਅੱਲਾ ਬਾਰਿਸ਼ ਨਾਜ਼ਿਲ ਫਰਮਾ ਦਿੰਦੇ ਕਹਿੰਦੇ ਨੇ ਸੰਦੂਕ ਦਾ ਵਾਸਤਾ ਪੁੱਤਰ ਦੇ ਦੇ ਅੱਲਾ ਪੁੱਤਰ ਦੇ ਦਿੰਦਾ ਹੈ ਹੁਣ ਸੰਦੂਕ ਵਿੱਚ ਹੈ ਕੀ ਪੜਾ ਕੁਰਾਨ ਯਾ ਅੱਲਾ ਜਿਹੜਾ ਉੱਚਾ ਬੋਲੇ ਅੱਜ ਸੁਲਤਾਨ ਸਾਹਿਬ ਦਾ ਫੈਜ਼ ਲੈ ਕੇ ਜਾਵੇ ਜਿਹੜਾ ਇਸ ਤੋਂ ਉੱਚਾ ਬੋਲੇ ਉਹਦੇ ਸਗੀਰਾ ਕਬੀਰਾ ਸਾਰੇ
गुनाह माफ फरमा दे। जेड़ा इस तू उच्चा बोले पांच वक्त दा बाद जमात नमाजी हो जावे। जेड़ा इस तू उच्चा बोले अपनी अम्मी नु अम्मी जी ते अबू नु अबू जी कह के बुलावे कर। अल्लाह ने रिजा फरमाया इन आयत मुल्की अन यातियकुम ताबूत फीहि सकीनतुम मिन रब्बिका व बकियतुम मिम्मा तरक आल मूसा शरीफ मनो सलवा दे टुकड़े ने तरह दिया तखलिया ने। अल्लाह ने फरमा तखमिल अल्लाह ने फरमाया फरिश्ते संदूक नु मुंडिया ते चुक के फिर दे ने। नौजवान सुल्तान बाबू दी बार गचाउन वाले हो जेड़े संदूक च मूसा दियां जुतियां हो ओनु फरिश्ते मुंडिया ते चुक के फिर दे ने। ना गल ओदी पिया करना जिन्नो मुहम्मद मुंडिया ते चुक के फिर दे कमली वाले मोड़े से चुक के फिर देने। मैं ओदा तज़करा छेड़ी बैठा हुण मैं पढ़ लगा खैरुल बशर की आंख का तारा हुसैन है। अच्छा जेड़ा हुसैनी मां दा पुत्र है ना जिन्नू लगदा मैं हुसैनी हां ते अकीदे हुण दो ही रह गए ने या बंदा हुसैनी हुंदा ते या यजीदी हुंदा है। असीं आया सारे हुसैनी मामा दे पुत्र हुण असीं करना अपने मुर्शिद दा जिक्र ते पीरां दे पीर दा जिक्र सुल्तान बहू दे भी पीर दा जिक्र ओह जिहदा नां हुसैन है। मैं कहण लगा खैरुल बशर की आंख का तारा हुसैन है। जदों मैं कहां ना तारा जरा सुन्नी मां का पुत्र ते हुसैनी है इस तरह नारा मार के आखे हुसैन है खैरुल बशर की आंख का तारा फिर बोलिया जे तारा। अच्छा वेखो किन्ने हाथ नहीं खड़े किते खैरुल बशर की आंख का तारा। हो सकता है लम्मा साहब किसी को ख्याल आ जाए अलीम भाई कि मैं हाथ क्यों खड़े करा हजूर साढ़े दरवाजे मंगता आवे ना वो कहता तेरी खैर होवे कुछ ना दईए कहता तेरे कारोबार की खैर होवे ना दईए तो कहता तेरे बच्चों की खैर होवे। जब आवे ना बच्चे की वारी तो दिल करता कुछ दे ही देवा मेरे बच्चे की खैर मंगता है या अल्लाह तेरे को कि मैं मंगा। अल्लाह फरमाता बच्चे मेरे कोई नहीं लम अली तो वलम यू लद। अल्लाह फरमाता कि मेरा यार है वह बच्चों की खैर मंगता भी जो मंगेगा दे देवगा। अच्छा जिन्होंने लगता मैं मस्जिद हुसैन च बैठा वो तेरा चुप तो जिन्होंने लगता ना मैं इतने नहीं ना कमली वाले दे बूहे ते मंगता बन के ते हजूर दे दीदार दी खैरात मंगन आया वो मंगे मेरे नबी दे पुत्र दी खैर। सोना एडा सखी है खाली नहीं जे जान देंदा हुण पढ़िया जे खैरुल बशर की आंख का तारा फिर बोले तारा। तो सारे मिलके मेरे नाल पढ़िए खैरुल बशर की आंख का तारा फिर बोलिए तारा। भाई तारा हुसैन है खैरुल बशर की आंख का तारा हुसैन है जहरा का दिल आराम दुलारा हुसैन है हर दौर में हुसैन जरूरत आबाद की कौम कह रही है हमारा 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 हुसैन है। हदीसे पाके चौंदा जंती जन्नती जी चले जानगे दोदखी दोदखे जे चले जानगे अचानक दोदख जन्नत नो कवेगी आज तेरे पल्ले की है जन्नत दोदख नो कवेगी तेरे पल्ले की है दोदख कवेगी आज बड़े बड़े बादशाह मेरे कोल नहीं आज नमरूद मेरे कोल है आज फिरौन मेरे कोल है आज शदात हमाउन मेरे कोल है नी जन्नत तेरे पल्ले की है। अल्लाह जन्नत नो फरमाया दोदख नो कह दे बड़े बड़े बादशाह तेरे कोल ने हसन मेरे कोल है हुसैन मेरे असी रब को नारे तकबीर नारे रिसालत नारे हैदरी नारे सुल्तानी। असी रब को जन्नत मांगने जन्नत रब को हुसैन मांगती है हर कौम कह रही है हमारा हुसैन है।
ਇਹਦੀ ਵਜ਼ਾਹਤ ਦੇਵਾਂ ਵਕਤ ਦਰਕਾਰ ਦੇ ਮਗਰਬ ਦੀ ਅਜ਼ਾਨ ਦਾ ਵਕਤ ਕਰੀਬ ਆ ਰਿਹਾ ਆ ਮੈਂ ਤੁਹਾਨੂੰ ਕਰਬਲਾ ਦੇ ਮੈਦਾਨ ਤੱਕ ਲੈ ਕੇ ਚੱਲਾਂ ਅੱਲਾ ਨੇ ਮੇਰੇ ਨਬੀ ਨੂੰ ਪੁੱਤਰ ਦਿੱਤਾ ਤੇ ਮੇਰੇ ਨਬੀ ਨੇ ਪੁੱਤਰ ਦਾ ਨਾਮ ਰੱਖਿਆ ਇਬਰਾਹੀਮ ਇੱਕ ਦਿਨ ਹਜ਼ੂਰ ਨੇ ਆਪਣੇ ਬੇਟੇ ਇਬਰਾਹੀਮ ਨੂੰ ਪੈ ਜਾਨੋ ਤੇ ਇਮਾਮ ਹੁਸੈਨ ਨੂੰ ਤਾਂ ਜਾਨੋ ਤੇ ਬਿਠਾਇਆ ਇੱਕ ਵਾਰੀ ਸਰਕਾਰ ਪੁੱਤਰ ਦਾ ਮੂੰਹ ਚੁੰਮਦਨ ਇੱਕ ਵਾਰੀ ਦੋਤਰੇ ਦਾ ਮੂੰਹ ਚੁੰਮਦਨ ਅਚਾਨਕ ਜਿਬਰੀਲ ਦਰਵਾਜ਼ੇ ਚ ਆਏ ਤੇ ਅਰਜ਼ ਕੀਤੀ ਸੋਹਣਿਆ ਪੁੱਤਰ ਪਿਆਰਾ ਹੀ ਕਿ ਦੋਤਰਾ ਪਿਆਰਾ ਹੀ ਮੇਰੇ ਆਕਾ ਨੇ ਦੋਵਾਂ ਵੱਲ ਵੇਖ ਕੇ ਫਰਮਾਇਆ ਦੋਵੇਂ ਅੱਖੀਆਂ ਦੀ ਠੰਡਕ ਤੇ ਵੇੜੇ ਦੀ ਰੌਣਕ ਨੇ ਉਹ ਯਾਰ ਜੀ ਯਾਕੂਬ ਦਾ ਪੁੱਤਰ ਯੂਸਫ ਐਡਾ ਸੋਹਣਾ ਮੁਹੰਮਦ ਦਾ ਪੁੱਤਰ ਕਿੰਨਾ ਸੋਹਣਾ ਹੋਵੇਗਾ ਮੇਰੇ ਆਕਾ ਵੇਖ ਕੇ ਫਰਮਾਇਆ ਦੋਵੇਂ ਬੜੇ ਪਿਆਰੇ ਅਰਜ਼ ਕੀਤੀ ਸੋਹਣਿਆ ਫਿਰ ਇੰਜ ਨਾ ਕਰੀਏ ਅੱਲਾ ਫਰਮਾਦਾ ਤੈਨੂੰ ਪਿਆਰੇ ਤੇ ਸਾਨੂੰ ਵੀ ਪਿਆਰੇ ਤੇ ਇੱਕ ਪਿਆਰਾ ਤੁਸੀਂ ਰੱਖ ਲਓ ਇੱਕ ਸਾਨੂੰ ਵਾਪਸ ਕਰ ਦਿਓ ਮੇਰੇ ਨਬੀ ਦੀਆਂ ਅੱਖਾਂ ਚ ਅੱਥਰੂਆਂ ਦੀ ਕਿਤਾਬ ਜਿਵੇਂ ਤਸਬੀਹ ਟੁੱਟ ਜਾਵੇ ਤੇ ਤਸਬੀਹ ਦੇ ਦਾਣੇ ਗਿਰ ਦੇਣ ਮੇਰੇ ਆਕਾ ਜ਼ਾਰੋ ਕਿਤਾਬ ਰੋਪੇ ਖਿਆਲ ਆਇਆ ਕਿਹੜਾ ਦੇਵਾਂ ਕਿਹੜਾ ਦੇਵਾਂ ਕਿਹੜਾ ਦੇਵਾਂ ਕੌਲਾਂ ਦੇ ਵਾਲੀ ਨੇ ਰੋਕ ਕੇ ਫਰਮਾ ਜਿਬਰੀਲ ਮੇਰਾ ਪੁੱਤਰ ਹੀ ਲੈ ਫਰਮਾਇਆ ਮੇਰਾ ਪੁੱਤਰ ਹੀ ਲੈ ਜਾਓ ਮੇਰਾ ਪੁੱਤਰ ਗਿਆ ਮੈਂ ਰੋਵਾਂਗਾ ਹੁਸੈਨ ਗਿਆ ਜ਼ਾਰਾ ਰੋਏਗੀ ਫਰਮਾਇਆ ਮੈਂ ਆਪ ਰੋ ਲਵਾਂਗਾ ਮੇਰੇ ਕੋਲੋਂ ਜ਼ਾਰਾ ਰੋਂਦੀ ਵੇਖੀ ਨਹੀਂ ਜਾਣੀ ਨੌਜਵਾਨੋ ਤਿੰਨ ਦਿਨ ਦੇ ਬਾਅਦ ਨਬੀ ਕਰੀਮ ਦੇ ਪੁੱਤਰ ਦਾ ਵਿਸਾਲ ਹੋਇਆ ਸਰਕਾਰ ਆਪਣੇ ਪੁੱਤਰ ਦੀ ਲਾਸ਼ ਚੁੱਕ ਕੇ ਰੋਂਦੇ ਰਹੇ ਕਦੇ ਮੱਥਾ ਚੁੰਮਦੇ ਨੇ ਕਦੇ ਰੁਖਸਾਰ ਚੁੰਮਦੇ ਨੇ ਕਦੇ ਪੁੱਤਰ ਦੇ ਲੱਭ ਚੁੰਮ ਕੇ ਰੋਈ ਜਾ ਰਹੇ ਨੌਜਵਾਨ ਮੇਰੇ ਅਕਲ ਸਲਾਮ ਚੁੰਮ ਕੇ ਫਰਮਾਇਆ ਯਾ ਇਬਰਾਹੀਮ ਵਇਲਾ ਬਿਕਲ ਮਹਜ਼ੂਨ ਫਰਮਾਇਆ ਇਬਰਾਹੀਮ ਤੇਰਾ ਬਾਪ ਮੁਹੰਮਦ ਅਜ ਬੜਾ ਦੁਖੀ ਆ ਇਹ ਟੁਰ ਗਏ ਨੇ ਦਿਲਦਾਰ ਦਿਲਾਂ ਦੇ ਤੇ ਬਦਨੋਂ ਆ ਚੁੱਕੇ ਮੁਹਾਰਾਂ ਤੇ ਕੰਡ ਦਿੱਤੀ ਜਦ ਨੌਜਵਾਨ ਆਕਾ ਕਰੀਮ ਪੁੱਤਰ ਨੂੰ ਦਫਨ ਕਰਕੇ ਘਰ ਆਏ ਪੁੱਤਰ ਦੀਆਂ ਯਾਦਾਂ ਚ ਪੈਰੋਂਦੇ ਨੇ ਅਚਾਨਕ ਇਮਾਮ ਹੁਸੈਨ ਨਾਨੇ ਕੋਲੋਂ ਖੇਡਦਿਆਂ ਗੁਜ਼ਰ ਗਏ ਮੇਰੇ ਆਕਾ ਨੂੰ ਪੁੱਤਰ ਦੀ ਯਾਦ ਆਈ ਅੱਜ ਕਦੇ ਪੁੱਤਰ ਹੁੰਦਾ ਸੀਨੇ ਨਾਲ ਲੱਗਦਾ ਆਪਣੇ ਬਾਦੂ ਫੈਲਾ ਕੇ ਪਰਮਾਇਆ ਆ ਜਾ ਨਾਨੇ ਦੇ ਸੀਨੇ ਲੱਗ ਜਾਓ ਮੈਂ ਤੇਰੇ ਤੋਂ ਪੁੱਤਰ ਕੁਰਬਾਨ ਕੀਤਾ ਆਈ ਹੁਸੈਨ ਨੇ ਆ ਕੇ ਨਾਨੇ ਨੂੰ ਜੱਫ ਮਾਰਿਆ ਅਰਜ਼ ਕੀਤੀ ਨਾਨਾ ਰੋ ਨਾ ਤੁਸਾਂ ਤੇ ਇੱਕ ਕੁਰਬਾਨ ਕੀਤਾ ਹੈ ਵੇਲਾ ਆ ਲੈਣ ਦੇ ਮੈਂ ਸਾਰੇ ਕੁਰਬਾਨ ਕਰ ਦੇਵਾਂ ਕਿਤਨਾ ਨਾ ਵੇਲਾ ਤੇ ਆ ਲੈਂਦੇ ਮੈਂ ਸਾਰੇ ਕੁਰਬਾਨ ਕਰ ਦੇਵਾਂਗਾ ਫਿਰ ਵੇਲਾ ਆ ਕਰਬਲਾ ਦੇ ਮੈਦਾਨ ਵਿੱਚ 18 ਸਾਲ ਦਾ ਅਕਬਰ ਵੀ ਗਿਆ ਤੇ 6 ਮਹੀਨੇ ਦਾ ਅਸਗਰ ਵੀ ਗਿਆ ਉਹ ਯਾਰ ਜਿਹੜੇ ਦਰਖਤ ਨੂੰ 18 ਸਾਲ ਪਾਣੀ ਦਿੱਤਾ ਹੋਵੇ ਨਾ ਉਹ ਬੂਟਾ ਵੱਡਣ ਨੂੰ ਜੀ ਨਹੀਂ ਕਰਦਾ ਤੇ ਜਿਹਨੇ 18 ਸਾਲ ਅਕਬਰ ਨੂੰ ਪਾਲਿਆ ਹੋਵੇ ਜਿਹੜਾ ਹਮ ਸ਼ਕਲ ਮੁਸਤਫਾ ਹੋਵੇ ਤੇ 6 ਮਹੀਨੇ ਦਾ ਗੁਲਾਬ ਨਾਲੋਂ ਨਾਜ਼ੁਕ ਪੁੱਤਰ ਹੋਵੇ ਗੁਲਾਬ ਨਾਲੋਂ ਨਾਜ਼ੁਕ ਤੇ ਹਲਕ ਚ ਤੀਰ ਖਿੱਚ ਕੇ ਨਾ ਤੇ ਖੂਨ ਦਾ ਫਵਾਰਾ ਨਿਕਲਿਆ ਤੇ ਰੋ ਕੇ ਫਰਮਾਉਂਦੇ ਨੇ ਮੈਂ ਸਵੇਰ ਦੀ ਕਿਸੇ ਦੀ ਲਾਸ਼ ਨਹੀਂ ਦਫਨ ਕੀਤੀ ਸਾਰਿਆਂ ਦੀਆਂ ਬੋਟੀਆਂ ਹੋ ਗਈਆਂ ਤੇ ਅਸਗਰ ਮੈਂ ਜਾਂਦਿਆ ਤੈਨੂੰ ਦਫਨ ਨਾ ਕਰ ਜਾਵਾਂ ਤੇਰੀ ਕਬਰ ਹੀ ਬਣਾ ਜਾਵਾਂ ਅਸਗਰ ਵੱਲ ਵੇਖਦੇ ਨੇ ਤੇ ਕਬਰ ਵੱਲ ਵੇਖ ਕੇ ਫਰਮਾਨ ਲੱਗੇ ਕਬਰੇ ਮੈਂ ਤੇਰੇ ਚ ਅਸਗਰ ਰੱਖ ਕੇ ਨਹੀਂ ਚੱਲਿਆ ਆਪਣਾ ਕਲੇਜਾ ਰੱਖ ਕੇ ਚੱਲਿਆ ਮੇਰੇ ਇਮਾਮ ਨੇ ਅਲੀ ਅਸਗਰ ਨੂੰ ਉਠਾ ਕੇ ਕਬਰ ਚ ਰੱਖਿਆ ਤੇ ਏਡੀ ਗਰਮ ਰੇਤ ਪੁੱਤਰ ਦੇ ਚਿਹਰੇ ਤੇ ਪਾਉਣ ਦਾ ਜੀ ਨਾ ਕਰੇ ਤੇ ਆਪਣੇ ਪੁੱਤਰ ਨੂੰ ਕਬਰ ਚ ਰੱਖ ਕੇ ਤੇ ਝੁੱਕ ਕੇ ਮੱਥਾ ਚੁੰਮ ਕੇ ਫਰਮਾਨ ਲੱਗੇ ਬਾਬਾ ਦੀ ਇਹ ਜਾਨੇ ਕਬਰ ਚ ਕੱਲਿਆ ਡਰ ਕੇ ਰੋਵੀ ਨਾ ਮੈਂ ਤੇਰਾ ਬਾਬਾ ਤੇਰੇ ਪਿੱਛੇ ਪਿੱਛੇ ਵੀ ਆਇਆ ਹੋਣਾ ਮੇਰੇ ਇਮਾਮ ਨੇ ਗਰਮ ਰੇਤ ਪਾ ਕੇ ਤੇ ਅਸਗਰ ਦੀ ਨਿੱਕੀ ਜੀ ਕਬਰ ਬਣਾਈ ਤੇ ਕਬਰ ਬਣਾ ਕੇ ਉੱਠ ਕੇ ਨਾ ਤੇ ਆਪਨੇ ਇਸ ਤਰ੍ਹਾਂ ਝੋਲੀ ਝਾੜੀ ਤੇ ਮਦੀਨੇ ਵੱਲ ਵੇਖ ਕੇ ਫਰਮਾਦੇ ਨੇ ਨਾ ਨਾ ਵਾਦੇ ਪੂਰੇ ਹੋ ਗਏ ਸੋਹਣਿਆ ਤੂੰ ਮੇਰੇ ਤੋਂ ਇੱਕ ਕੁਰਬਾਨ ਕੀਤਾ ਮੈਂ ਤੇਰੇ ਤੋਂ ਸਾਰੇ ਕੁਰਬਾਨ ਕਰ ਦਿੱਤੇ ਨੇ ਗ੍ਰਾਮੀ ਕਦਰ ਹਜ਼ਰਤ ਮੇਰੇ ਇਮਾਮ ਪੁੱਤਰ ਦੀ ਕਬਰ ਬਣਾ ਕੇ ਖੇਮੇ ਚ ਆਇਆ ਇੱਕ ਇੱਕ ਕਰਕੇ ਸਾਰੇ ਟੁਰ ਗਏ ਹੁਣ ਵਾਰ ਹੁਸੈਨ ਦਾ ਆਇਆ ਮੇਰੇ ਇਮਾਮ ਸਾਰੇ ਨੂੰ ਪਿਆਰ ਕਰਕੇ ਜਦੋਂ ਟੁਰਨ ਲੱਗੇ ਨਾ ਤੇ ਆਪ ਸਵਾਰੀ ਵੱਲ ਆਮਨ ਲੱਗੇ ਤੇ ਅਚਾਨਕ ਅੰਦਰੋਂ ਆਵਾਜ਼ ਆਈ ਲਜਪਾਲ ਅੰਮੀ ਦੀ ਆਵਾਜ਼ ਤਾਂ ਜੇ ਅਜੇ ਨਾ ਜਾਇਆ ਜੇ ਆਵਾਜ਼ ਹਜ਼ਰਤ ਬੀਬੀ ਰਬਾਬ ਦੀ ਮੇਰੇ ਇਮਾਮ ਅੰਦਰ ਜਾ ਕੇ ਫਰਮਾਇਆ ਰਬਾਬ ਮੈਨੂੰ ਕਿਉਂ ਪੁਕਾਰੇ ਅਰਜ਼ ਕੀਤੀ ਹਜ਼ੂਰ ਆ ਵੇਖੋ ਸਕੀਨਾ ਚੀਖ ਮਾਰ ਕੇ ਬੇਹੋਸ਼ ਹੋ ਗਈ ਸੁਲਤਾਨ ਬਾਹੂ ਦੀ ਬਾਰਗਾਹ ਚ ਆਵਨ ਭਾਲਿਓ 7 ਸਾਲ ਦੀ ਮੇਰੇ ਇਮਾਮ ਦੀ ਬੇਟੀ ਮਦੀਨੇ ਦੀ ਸ਼ਹਿਜ਼ਾਦੀ
पच्ची मदीने तो टुरी थे मक्के तक 450 किलोमीटर का सफर करके आयो नहीं रोई मक्के तो करबला तक आयो नहीं रोई दो मुहर्रम नो करबला ढेरे लगे बची नहीं रोई सात मुहर्रम नो पानी बंद कर दिता गयो नहीं रोई दस मुहर्रम दी फजर तलू हुई बची नहीं रोई नौजवानों ओदे सामने अब्बास दे बाजू कटे गए ओ बची नहीं रोई ओदे सामने अकबर दी बोटियां हो गई नहीं रोई ओदे सामने कासिम दी पसलियां टूट गई बची नहीं रोई अस्कर दे हलके च तीर लगदे ने आप वेख्या ओ नहीं रोई क्यों नहीं रोंदी ओ इस वास्ते रोंदी के मैं अब्बू दी लाडलियां जे मैं रो पई ना ते मेरे बाबा रो पैणे ने ते तियां कोल बाबा रोंदे नहीं वेखे जांदे ओ नहीं रोंदी कि तेरे बाबा ना रो पैण पर जद बाबा टुरे ना ते लजपाल उस बच्ची दे जबत दे सारे बंधन ही टुट गए ओ बच्ची चीख मार के मां दी गोदी च बेहोश हो गई मां ने अर्ज कीती हुजूर जांदे सकीना नु होश करा जो तेरे इमाम ने सकीना नु गोदी चला के मत्था चुम के फरमाया उठ सकीना सारी जिंदगी बाबा बाबा कहेगी बाबा नजरी नहीं आने उठ सकीना जांदी पर एक बार बाबा को प्यार ते ले ले सकीना नु होश नहीं आ रहा बारू शिमर दी आवाज आई हुसैन जल्दी बाहर आ मेरे इमाम ने सकीना नु चुक के ज़ैनब दी गोद चला के फरमाया मैं चले हां ते मेरी सकीना दा ख्याल रखिया जे सकीना नु रोन ना दिया जे पता नहीं कितना को प्यार से मेरे इमाम दा सकीना दे नाल कि कैमिया च निकली आखरी वसीयत ये फरमाई सी सकीना नु रोन ना दिया जे मेरी सकीना ना रोवे ते सैयदा दा नबा हाथ जोड़ के कदिया वीरा तू जा मैं तेरा वादा करनिया मैं तेरी सकीना नु इंज पालांगी मैं तेरी कब्र ते झाड़ू दिया करांगी सकीना तेरी कब्र ते कुरान पढ़िया करेगी मेरे इमाम रोंदे बार तो शरीफ लेके आए सवारी ते बैठ के महमीज लगाई एड़ी मारी एड़ी मारी सवारी टुरे ना ते कान च फरमान लगी मैनू पता तू सवेर दा लाश चुक चुक के थक गया है पर तेरा मेरा वादा रहा हुन मेरे बाद कोई लाश नहीं चुकनी पवेगी बेवफाई ना करते मैनू एक बार करबला दे मैदान च लै जा घोड़े आसमान वल वेख के अर्ज कीती या अल्लाह इब्राहिम दी छुरी बोल सकदी है ते असहाबे कहफ दा कुत्ता बोल सकदा है ते मैं नहीं बोल सकदा मैं भी ते लजपाला दे नाल लगया ना घोड़े रो के अर्ज कीती मेरी वफा ते शक ना करी सोणिया एक बारी मुड़ के वेख मेरीयां मजबूरियां की ने सुल्तान साहब दी बारगाह चाहण वाले मेरे इमाम ने जदों मुड़ के वेख्या कलेजा फट जांदा है मेरे इमाम दी सकीना नु होश आ गया सकीना सैयदा दी पर्दे दी ओट च खड़ी है पर उन्हें अज निके निके हाथ जोड़े ते खेमे चो बाहर निकाले ने कदे घोड़े वल वेखदी है ते कदे बाबा वल वेखदी है ते सकीना रो के भी आखदी है बाबा अजे ना जाया जे कहंदी है बाबा सकीना मर जाएगी बाबा ना जाया जे नाले घोड़े वल वेख के फरमांदियां ने मेरा चाचा जा पास गया नहीं आया अजे ते अकबर नहीं आया अजे ते मेरा वीर असगर नहीं आया अजे कासिम नहीं आया बाबा लेके ना जाए अजे ते बाबा रज के वेखे नहीं मेरे इमाम सवारी तो जमीन ते आ गए सकीना नु सीने दे नाल लाया फरमाया नहीं सकीना निधिए चुप कर जाओ इंज नहीं खरीदा सकीना निके निके हाथ जोड़ ले कह लगी बाबा परदेसा च लिया के तिया ना लेंज नहीं खरीदा फरमाया नहीं सकीना बेटी रोना मैं तेरे लिए पानी लेके आना सकीना घोटे के जफा मार ले आ कह लगी बाबा ना जाया मैं पानी बगैर रह सकनी बाबा बगैर नहीं रह सकती रो के कह लगी बाबा किते नाम मदीने जावांगी अबू किनो आखांगी मैं रोवांगी चुप कौन कराएगा बाबा किते सीने ते सोया करांगी फरमाया नहीं सकीना अपनी अम्मी नाल सो जाए कह लगी अम्मी ना ते असगर सौंदा है फरमाया नहीं सकीना है मदीने दिया गल्लां नी करबला दे कानून बदल गए नी हुन तू अम्मी नाल सोया करेगी असगर कयामत तक मेरे नाल सोया करेगो सकीना घुट के जफा मार दी आई कह लगी बाबा जे जाना जरूरी है जांदिया दस जाओ यतीम किनु आखदे ने फरमाया नहीं सकीना क्यों पुछनी है कह लगी बाबा कहने च सारे पे आखदे ने सकीना यतीम चली है सीने ला के
ਕਦੇ ਫਰਮਾਇਆ ਨਹੀਂ ਸਕੀਨਾ ਵੀ ਜਿਹਦਾ ਬਾਪ ਮਰ ਜਾਏ ਉਹ ਬੱਚਾ ਯਤੀਮ ਹੋਵੇ ਸਕੀਨਾ ਘੁੱਟ ਕੇ ਜਫਵਾਰ ਲਿਆ ਕਹਿਣ ਲੱਗੀ ਬਾਬਾ ਮੈਂ ਨਹੀਂ ਜਾਣ ਦੇਣਾ ਮੈਨੂੰ ਯਤੀਮ ਨਾ ਕਰਿਆ ਜੇ ਬਾਬਾ ਯਤੀਮ ਨੂੰ ਘਰਾਂ ਚ ਬਹਿ ਕੇ ਰੋਂਦੇ ਨੇ ਬਾਬਾ ਯਤੀਮ ਕੱਲਾ ਨਾ ਲੱਗ ਕੇ ਰੋਂਦੇ ਨੇ ਯਤੀਮਾਂ ਨੂੰ ਪੁੱਛਦਾ ਹੀ ਕੋਈ ਨਹੀਂ ਕਹਿਣ ਲੱਗੀ ਬਾਬਾ ਜਿਨ੍ਹਾਂ ਬੇਟੀਆਂ ਦੇ ਬਾਪ ਮਰ ਜਾਣ ਉਹਤੇ ਵੀ ਰੱਖ ਲਿਆਉਂਦੀਆਂ ਨੇ ਕਿੱਥੇ ਜਾਵਾਂਗੀ ਵੀਰ ਵੀ ਕੋਈ ਨਹੀਂ ਮੇਰੇ ਇਮਾਮ ਸੀਨੇ ਲਗਾ ਕੇ ਰੋਈ ਜਾ ਰਹੀ ਆਸਮਾਨ ਦੀਆਂ ਹੂਰਾਂ ਦੀਆਂ ਚੀਖਾਂ ਨਿਕਲ ਗਈਆਂ ਇਮਾਮ ਨੇ ਫਰਮਾਇਆ ਜ਼ੈਨਬ ਬਾਰਿਆ ਸਕੀਨਾ ਨੂੰ ਖਾਮੇ ਚ ਲੈ ਜਾਓ ਕਿਧਰੇ ਆਸਮਾਨ ਫਟ ਕੇ ਜ਼ਮੀਨ ਤੇ ਨਾ ਆਵਾ ਜਾਏ ਸੈਯਦਾ ਦਾ ਨਾ ਖਿੱਚ ਕੇ ਸੀਨੇ ਨਾਲ ਉਤਾਰਿਆ ਉਹ ਦੀਆਂ ਵਾਲਿਓ ਅੱਧੀ ਰਾਤ ਵੇਲੇ ਅੱਜ ਵੀ ਬਾਪ ਕਰ ਆਵੇ ਪੁੱਤਰ ਸੌਂ ਜਾਂਦੇ ਨੇ ਦੀਆਂ ਪਿਓਆਂ ਦੀਆਂ ਰਾਵਾਂ ਉਡੀਕਦੀਆਂ ਨੇ ਜਾ ਬਾਪ ਪੁੱਛ ਯਤੀਮ ਵੱਲੋਂ ਕਿਨੂੰ ਬਾਪ ਕਹਿੰਦੇ ਨੇ ਬੱਚਾ ਬਾਜ਼ਾਰ ਚ ਗੁਜ਼ਰ ਜਾਵੇ ਉਹਨੂੰ ਲੱਗਦਾ ਸਾਰਾ ਬਾਜ਼ਾਰ ਹੀ ਮੇਰਾ ਹੈ ਕਿਉਂਕਿ ਮੇਰਾ ਬਾਬਾ ਮੇਰੇ ਨਾਲ ਪੁੱਛ ਯਤੀਮ ਕੋਲੋਂ ਬਾਪ ਕੀ ਆਉਂਦੇ ਨੇ ਨੌਜਵਾਨੋ ਸੁਬਾਹ ਕੰਮ ਤੇ ਜਾਂਦੇ ਆ ਬੱਚੇ ਚਿਮਟ ਕੇ ਰੋਂਦੇ ਨੇ ਤੇ ਮਾਵਾਂ ਖਿਦੀਨੇ ਨਾਲੋਂ ਖਿੱਚ ਕੇ ਉਤਾਰਦੀਆਂ ਹੋਣੇ ਬੱਚੇ ਚੀਖਾਂ ਮਾਰ ਕੇ ਰੋਂਦੇ ਨੇ ਸਾਡੇ ਬੱਚੇ ਨੂੰ ਪਤਾ ਆਉਂਦਾ ਸ਼ਾਮ ਵੇਲੇ ਬਾਬੇ ਆ ਜਾਣੇ ਉਹ ਕਿਵੇਂ ਰੋਈ ਹੋਵੇਗੀ ਜਿਹਨੂੰ ਪਤਾ ਬਾਬਾ ਆਉਣਾ ਹੀ ਕੋਈ ਨਹੀਂ ਸੈਯਦਾ ਦਾ ਨਾ ਖਿੱਚ ਕੇ ਸੀਨੇ ਨਾਲ ਉਤਾਰ ਕੇ ਖੈਮੇ ਥੱਲੇ ਕੇ ਜਾ ਰਹੀਆਂ ਸਕੀਨਾ ਕਹਿਣ ਲੱਗੀ ਫੁੱਫੀ ਅੰਮਾ ਦੋ ਘੜੀਆਂ ਬਾਬਾ ਵੇਖ ਲੈਣ ਦੇ ਤੈਨੂੰ ਵੀਰ ਨਹੀਂ ਲੱਭਣਾ ਮੈਨੂੰ ਬਾਬਾ ਨਹੀਂ ਲੱਭਣਾ ਸੈਯਦਾ ਦਾ ਨਾ ਸੀਨੇ ਲਗਾ ਕੇ ਖੈਮੇ ਵੱਲ ਜਾ ਰਹੀਆਂ ਨਾਲੇ ਪਰਮਾ ਦੀਆਂ ਨੇ ਸ਼ਾਲਾ ਮਰਨ ਨਾ ਇਹ ਵੀਰ ਕਿਸੇ ਦੇ ਤੇ ਨਾ ਹੋਣ ਨੀ ਮਾਨੀਆਂ ਪੈਨਾ ਕਿਸ ਬੈਨ ਦਾ ਵੀਰ ਨਾ ਕੋਈ ਉਸ ਕੀ ਦੁਨੀਆ ਤੋਂ ਲੈਣਾ ਸਕੀਨਾ ਰੋਂਦਿਆਂ ਛੁੱਟ ਕੇ ਕਰਬਲਾ ਆ ਜਾ ਰਹੇ ਆਓ ਸ੍ਰੀ ਵੇਲੇ ਆ ਸਮਾਉਣ ਵੱਲ ਵੇਖੇ ਆਓ ਫਰਮਾਇਆ ਜਿੰਨਾ ਦੁੱਖਾਂ ਵਿੱਚ ਦਿਲ ਪਰ ਰਾਦੀ ਤੇ ਸੁਖਿਓ ਨਾਵਾਂ ਥੀ ਵਾਰੇ ਦੁੱਖ ਕਬੂਲ ਮੁਹੰਮਦ ਬਖਸ਼ਾ ਤੇ ਰਾਦੀ ਰਹਿ ਫਿਰ ਸਾਰਾ ਪਤਨ ਹੁਸੈਨ ਸਖੀ ਦਾ ਇਹ ਤੀਰਾਂ ਨਾਲ ਪਰੋਤਾ ਫਿਰ ਵੀ ਸੈਯਦ ਰੇਤ ਤਤੀ ਤੇ ਨੀਤ ਨਮਾਜ਼ ਖਲੋਤਾ ਗ੍ਰਾਮੀ ਕਦਰ ਆਖਰੀ ਵੇਲੇ ਆਸਮਾਨ ਵੱਲ ਵੇਖ ਕੇ ਨਾ 71 ਲਾਸ਼ਾਂ ਚ ਬੈਠ ਕੇ ਤੇ ਆਸਮਾਨ ਵੱਲ ਵੇਖ ਕੇ ਪੁੱਛਦੇ ਨੇ ਰਾਜ਼ੀ ਹੈ ਨਹੀਂ ਸਮਝੇ ਤੇ ਆਸਾਨ ਕਰਾ ਅੱਲਾਹ ਆਖਿਆ ਰਾਜ਼ੀ ਹੈ ਕਿ ਹੋਰ ਦੇ ਜਲਾਲ ਦੀ ਕਸਮ ਹੈ ਮੈਂ ਅਕਬਰ ਕਾਸਿਮ ਆਉਣ ਮੁਹੰਮਦ ਅੱਬਾਸ ਮੈਂ ਸਾਰੇ ਦੇ ਕੇ ਰਾਜ਼ੀਆਂ ਤੂੰ ਰਾਜ਼ੀ ਹੈ ਤੂੰ ਆਵਾਜ਼ ਆਈ ਇਰਜਈ ਇਲਾ ਰੱਬਿਕ ਰਾਜ਼ੀਤਮ ਮਰਦੀਆ ਫਰਮਾਇਆ ਅਜੇ ਵੀ ਮੇਰੀਆਂ ਰਜ਼ਾਵਾਂ ਪੁੱਛਣ ਵਾਲਿਆ ਤੂੰ ਤੇ ਮੇਰੇ ਨਾਂ ਤੋਂ ਮਰ ਚੱਲਿਆ ਹੈ ਮੈਂ ਤੇਰੇ ਤੇ ਰਾਜ਼ੀ ਹਾਂ ਪਰ ਜਿਹੜਾ ਕਿਆਮਤ ਤੱਕ ਤੇਰੇ ਨਾਂ ਤੇ ਮਰ ਜਾਏ ਮੈਂ ਉਹਦੇ ਤੇ ਵੀ ਰਾਜ਼ੀ ਹਾਂ ਅੱਲਾਹ ਕਰਬਲਾ ਅੰਦਰ ਕਿੱਡਾ ਖੇਡ ਹੁਸੈਨ ਨੇ ਖੇਡਿਆ ਹੈ ਲੋਕੋ ਜਾਨਾਂ ਦੀ ਮੰਡੀ ਹੁਸੈਨ ਲਾ ਕੇ ਦੀਨ ਨਾਨੇ ਦਾ ਵਿਕਦਾ ਹੀ ਲੈ ਲਿਆ ਹੈ ਮੈਂ ਸ਼ੁਕਰਗੁਜ਼ਾਰ ਹਾਂ ਹਜ਼ੂਰ ਲਜਪਾ
ਵਾਲਾਂ ਦਾ ਆਪਨੇ ਕਰਮ ਨਵਾਜ਼ੀ ਫਰਮਾਈ ਅੱਲਾ ਤਾਲਾ ਮੇਰੀ ਤੁਹਾਡੀ ਹਾਜ਼ਰੀ ਕਬੂਲ ਫਰਮਾਈ ਕਬੂਲ ਫਰਮਾਈ ਤਾਨੇ ਪਾਕ ਦੀ ਬਾਰਗਾ ਚੱਲੀਏ ਭਾਈ ਅੱਲਾ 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 ਸੁਭਾਨ ਅੱਲਾ ਦੀ ਛਲ ਨਹੀਂ ਆਈ ਬਿੱਲੂ ਚਲਾ ਬਿੱਲੂ ਚਲਾ ਹੱਥ ਚੁੱਕ ਕੇ ਬੋਲੋ ਪਤਾ ਲੱਗੇ ਚੁੰਦੇ ਜਾਗਦੇ ਨਬੀ ਪਾਕ ਦੇ ਨੌਕਰਾ ਚ ਬੈਠਾ ਅੱਲਾ ਸਿਆਣੇ ਕਹਿੰਦੇ ਨੇ ਜਿਹਦਾ ਖਾਈਏ ਉਹਦਾ ਗਾਈਏ ਜਿਹਦੀ ਅੰਮੀ ਦੱਸ ਕੇ ਭੇਜਿਆ ਤੂੰ ਪਲੇ ਹੀ ਮੁਹੰਮਦ ਦੀ ਆਲ ਦੇ ਸਦਕਿਆਂ ਤੇ ਉਹ ਬੋਲੇ ਸੁਭਾਨ ਅੱਲਾ ਅੱਲਾ ਇਹ ਜਿਹੜੀ ਮੈਂ ਸਾਰੀ ਗੁਫ਼ਤਗੂ ਕੀਤੀ ਨਾ ਸੁਲਤਾਨ ਪਾਕ ਨੇ ਉਹਨੂੰ ਆਪਣੇ ਰੰਗ ਚ ਕਿਵੇਂ ਪੇਸ਼ ਫਰਮਾਇਆ ਆ ਮੇਰੇ ਸ਼ਾਹ ਫਰਮਾਉਂਦੇ ਨੇ ਜੇ ਕਰ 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 ਦੀਨ मरते आए ऊंचे कुछ मुलाहिदा सरवर तंग कर दे ता पानी बंद क्यों कर दे ऊंचे कर मन दे ए बैत रसूली फिर क्यों सड़े दे ऊ सच्चा इश्क दिना दा मेरा गाँव मिल बाहो जेड़े सिर कुर्बानी धरे दे सुल्तान पाक ने दा रंग पेश फरमाया ते आ फरमा दे ने चढ़ में चन्ना हजूर गुफेदा बदार नबी दियाल कदी बन के मुहम्मद पुत्र जा रहे नबी दिया बेटियां खैदन बन के जा रही पीरे बहु फरमा देने आ फरमा देने कलियां दे फिरन माने लाला दे बजा रे शाला मुसाफिर कोई नमकी कख जिना थे भारे ऊ ताड़ी मार उड़ान बाहो असिया पे उड़न हवा अम्मी ने अलड़ बलड़ बावे दी लोरी ते पाले चुप रवे जिन्हों लगता मां दरूद दी लोरी ते पाले ओ बोले सुभान अल्लाह आ जड़ा पीरे बाहू दा पैगाम है ना अलिफ अल्लाह ते चंबे दी बूटी आओ सुनो आ फरमांदे ने अलिफ अल्लाह बोलिया अल्लाह अल्लाह अलिफ अल्लाह चंबे दी बोटी मुर्शिद मन मेरे च मन मेरे बच्चे ला
ਫੀ ਅਸਬਾਤ ਦਾ ਪਾਣੀ ਮਿਲਿਆ ਹਰ ਰਗੇ ਹਰ ਜਾਏ ਫਿਰ ਇੰਜ ਕਹਿ ਲੈਂਦੇ ਆ ਸਾਰੇ ਇਸ਼ਾਰਾ ਕਰਕੇ ਆਖਿਆ ਅੱਜ ਜਮ ਜਮ ਜੀਵੇ ਮੁਰਸ਼ਿਦ ਵਾਹੋ ਹੁਣ ਆਪਣੇ ਮੁਰਸ਼ਿਦ ਵੱਲ ਇਸ਼ਾਰਾ ਕਰਕੇ ਸਾਰੇ ਅੱਖੀਆਂ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਵਾਹੋ ਹਰ ਦਮ ਜੀਵੇ ਮੇਰਾ ਮੁਰਸ਼ਿਦ ਵਾਹੋ ਫਿਰ ਦਮ ਦਮ ਜੀਵੇ ਮੇਰਾ ਮੁਰਸ਼ਿਦ ਬਾਹੋ ਜੈ ਬੂਟੀ ਲਾਈ ਨਾਰੇ ਤਕਬੀਰ ਨਾਰੇ ਰਿਸਾਲਤ ਨਾਰੇ ਹੈਦਰੀ ਨਾਰੇ ਗੌਸੀਆ ਨਾਰੇ ਸੁਲਤਾਨੀਆ ਹੁਸੈਨੀਅਤ ਹੁਸੈਨੀਅਤ ਜ਼ਿੰਦਾਬਾਦ ਹੁਸੈਨੀਅਤ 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 ਵਾਹ ਵਾਹ ਕੀ ਬਾਤ ਹੈ ਕੀ ਬਾਤ ਇੱਕ ਵਾਰੀ ਇੰਨੀ ਉੱਚੀ ਸੁਭਾਨ ਅੱਲਾਹ ਫਰਮਾ ਮਦੀਨੇ ਆਵਾਜ਼ ਜਾਵੇ ਆਵਾਜ਼ ਜਾ ਕੇ ਗੁੰਬਦ ਖਿਦਰਾ ਦਾ ਬੋਸਾ ਲੈ ਕੇ ਆਖੇ ਕਮਲੀ ਵਾਲਿਆ ਅੱਖੀ ਵੇਖ ਕੇ ਆਈਆ ਸੁਬਾਹ ਦੇ ਬੈਠੇ ਸ਼ਾਮ ਹੋ ਗਈ ਤੇਰੇ ਗੁਲਾਮ ਅਜੇ ਵੀ ਤੇਰੀਆਂ ਰਾਹਾਂ ਉਡੀਕੇ ਜਾ ਰਹੇ ਨੇ ਹਾਜ਼ਰੀ ਤੇ ਹਜ਼ੂਰੀ ਵਾਲਾ ਬੋਲੇ ਸੁਭਾਨ ਅੱਲਾਹ ਬਾਬਾ ਜੀ ਹਜ਼ੂਰ ਲਜਪਾਲ ਸਾਈਂ ਫਰਮਾ ਰਹੇ ਨੇ ਇੱਕ ਵਾਰੀ ਦਿਲ ਦਰਿਆ ਸਮੁੰਦਰੋਂ ਡੂੰਘੇ ਪੜਾ ਬਾਈ ਦਿਲ ਦਰਿਆ ਵਰਗਾ ਹੋਵੇ ਸਮੁੰਦਰੋਂ ਡੂੰਘਾ ਹੋਵੇ ਵਿੱਚ ਇਸ਼ਕੇ ਮੁਹੰਮਦ ਦੀਆਂ ਲਹਿਰਾਂ ਆਉਣ ਸੋਹਣੇ ਦਾ ਨਾਮ ਅਜੇ ਸੁਭਾਨ ਅੱਲਾਹ ਆਪ ਹੀ ਨਿਕਲਦੀ ਬਾਤ ਕਿਰਦਾਰ ਕੀ ਹੋਤੀ ਹੈ ਵਗਰਨਾ ਕਦਮ ਇਨਸਾਨ ਸੇ ਸਾਏ ਵੀ ਬੜੇ ਹੋਤੇ ਹੈ ਪਤਾ ਲੱਗਿਆ ਵੱਡਾ ਉਹ ਨਹੀਂ ਹੁੰਦਾ ਜਿਹਦਾ ਕੱਦ ਵੱਡਾ ਹੋਵੇ ਸਿਆਣੇ ਫਰਮਾਉਂਦੇ ਨੇ ਵੱਡਾ ਉਹ ਹੁੰਦਾ ਜਿਹਦਾ ਦਿਲ ਵੱਡਾ ਹੋਵੇ ਜਿਹੜਾ ਵੱਡਾ ਦਿਲ ਹੈ ਨਾ ਉਹਦੇ ਬਾਰੇ ਸੁਲਤਾਨੇ ਬਾਹੂ ਪੀਰੇ ਬਾਹੂ ਨੇ ਕੀ ਫਰਮਾਇਆ ਕਿੱਡਾ ਵੱਡਾ ਦਿਲ ਕਿੱਡਾ ਵੱਡਾ ਇਹ ਆਖਰੀ ਸ਼ੇਰ ਹੈ ਕਿਉਂ ਨਹੀਂ ਖੋਲਦੇ ਇਸ ਨੂੰ ਇਹ ਆਖਰੀ ਸ਼ੇਰ ਹੈ ਔਰ ਮਸਜਿਦ ਕੇ ਦਰਵਾਜ਼ੇ ਖੋਲ ਦੇ ਲਾਈਟਾਂ ਆਨ ਕਰ ਦੇ ਪੰਖੇ ਚਲਾ ਦੇ ਕਿਉਂਕਿ ਯਹਾਂ ਨਮਾਜ਼ ਨਹੀਂ ਹੋ ਪਾਏਗੀ ਇਸ ਲਈ ਅੰਦਰ ਵੀ ਜਾਣਾ ਪੜੇਗਾ ਇਹ ਸ਼ੇਰ ਸੁਣ ਕਰ ਅੰਦਰ ਜਾਣਾ ਆਪ ਸੁਭਾਨ ਅੱਲਾਹ ਹੁਣ ਬੋਲੋ ਸਾਰੇ ਸੁਭਾਨ ਅੱਲਾਹ ਹਜ਼ਰਤ ਬਾਯਜ਼ੀਦ ਬੁਸਤਾਮੀ ਫਰਮਾਉਂਦੇ ਨੇ ਕਿ ਅੱਲਾਹ ਦੇ ਅਰਸ਼ ਦੇ ਰਕਬੇ ਨੂੰ 1 ਕਰੋੜ ਨਾਲ ਜ਼ਰਬ ਦਈਏ ਤੇ ਜਿਹੜਾ ਹਾਸਿਲ ਜ਼ਰਬ ਆਉਂਦਾ ਵਲੀ ਦਾ ਦਿਲ ਉਹਦੇ ਨਾਲ ਵੀ ਵੱਡਾ ਹੁੰਦਾ ਹੈ ਵਾਹ ਵਾਹ ਤੇ ਬਾਹੂਰ ਪੀਰ ਨੇ ਨਾ ਉਹ ਇੱਕੋ ਹੀ ਮਿਸਰੇ ਚ ਸਾਰੀ ਗੱਲ ਹੀ ਸਮੇਟ ਦਿੱਤੀ ਚੱਲੀਏ ਜੀ ਆਖੋ ਸੁਭਾਨ ਅੱਲਾਹ ਤੁਸੀਂ ਬੋਲਦੇ ਨਹੀਂ ਮੈਂ ਕਿਵੇਂ ਲੈ ਜਾਵਾਂ ਅੱਲਾਹ ਹੋਰ ਉੱਚਾ ਬੋਲੋ ਸੁਭਾਨ ਅੱਲਾਹ ਅਰਬਾਂ ਦੇ ਸੁਲਤਾਨ ਨੇ ਫਰਮਾ ਦਿਲ ਦਰਿਆ ਅੱਲਾ ਅੱਲਾ ਕਿਆ ਬਾਤ ਹੈ ਕਿਆ ਬਾਤ ਹੈ।